ਪੰਜਾਬ ਸਰਕਾਰ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤਹਿਤ ਵਣ ਵਿਭਾਗ ਦੀ ਫਗਵਾੜਾ ਟੀਮ ਦੇ ਰੇਂਜ ਅਫਸਰ ਜਗਜੀਵਨ ਸਿੰਘ ਜਸਵਾਲ ਦੇ ਦਿਸ਼ਾ ਨਿਰਦੇਸ਼ਾਂ ਅਤੇ ਬਲਾਕ ਅਧਿਕਾਰੀ ਸੁਖਵਿੰਦਰ ਸਿੰਘ ਵੱਲੋਂ ਪਿੰਡ ਬਘਾਣਾ, ਪਿੰਡ ਪਾਂਸਟਾ ਅਤੇ ਪਿੰਡ ਮਾਇਆਪੱਟੀ ਵਿਖੇ ਨੀਲੇ ਕਾਰਡ ਧਾਰਕਾਂ ਨੂੰ ਵੱਖ ਵੱਖ ਸਬਜ਼ੀਆਂ ਦੇ ਬੂਟੇ ਮੁਫ਼ਤ ਦਿੱਤੇ ਗਏ। ਇਸ ਸੰਬੰਧੀ ਵਣ ਅਧਿਕਾਰੀ ਜਗੀਰ ਸਿੰਘ ਨੇ ਕਿਹਾ ਕਿ ਆਮ ਲੋਕਾਂ ਨੂੰ ਕੈਮੀਕਲ ਖਾਦ ਰਹਿਤ ਅਤੇ ਔਰਗੈਨਿਕ ਸਬਜ਼ੀ ਮਿਲੇ, ਇਸੇ ਮੰਤਰ ਨੂੰ ਲੈ ਕੇ ਸਬਜ਼ੀਆਂ ਦੇ ਬੂਟੇ ਦਿੱਤੇ ਜਾ ਰਹੇ ਹਨ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਘਰਾਂ ਵਿੱਚ ਸਬਜ਼ੀ ਉਗਾਉਣ ਤਾਂ ਕਿ ਵਾਧੂ ਕੈਮੀਕਲ ਖਾਦਾਂ ਜਾਂ ਕੀੜੇਮਾਰ ਦਵਾਈਆਂ ਨਾਲ ਤਿਆਰ ਸਬਜ਼ੀਆਂ ਦੀ ਜ਼ਹਿਰੀ ਤਸੀਰ ਤੋਂ ਬਚ ਸਕਣ। ਇਸ ਮੌਕੇ ਨੰਬਰਦਾਰ ਦਲਜੀਤ ਸਿੰਘ ਮਾਇਆਪੱਟੀ ਨੇ ਵਣ ਵਿਭਾਗ ਵੱਲੋਂ ਆਏ ਅਧਿਕਾਰੀਆਂ ਦਾ ਹਾਰਦਿਕ ਧੰਨਵਾਦ ਕਰਦਿਆਂ ਔਰਗੈਨਿਕ ਸਬਜ਼ੀਆਂ ਦੇ ਬੂਟੇ ਲੋੜਵੰਦਾਂ ਨੂੰ ਦੇਣ ਲਈ ਪੰਜਾਬ ਸਰਕਾਰ ਦੇ ਉਪਰਾਲੇ ਦੀ ਪੁਰਜ਼ੋਰ ਸ਼ਲਾਘਾ ਕੀਤੀ। ਵਣ ਵਿਭਾਗ ਵੱਲੋਂ ਜੋ ਤੰਦਰੁਸਤ ਪੰਜਾਬ ਸਕੀਮ ਤਹਿਤ ਸਬਜ਼ੀਆਂ ਵੰਡੀਆਂ ਜਾ ਰਹੀਆਂ ਪਿੰਡ ਮਾਇਓਪੱਟੀ, ਬਘਾਣਾ ਅਤੇ ਪਾਂਸਟਾ ਵਾਲੇ ਪਿੰਡਾਂ ਵਿੱਚ ਵੱਧ ਤੋਂ ਵੱਧ ਔਰਗੈਨਿਕ ਸਬਜ਼ੀਆਂ ਵੰਡੀਆਂ ਜਾ ਰਹੀਆਂ, ਜੋ ਕਿ ਵੱਧ ਤੋਂ ਵੱਧ ਤੰਦਰੁਸਤ ਪੰਜਾਬ ਤਹਿਤ ਇਹ ਮਤਲਬ ਇਹਨਾਂ ਨੂੰ ਲੋਕਾਂ ਨੂੰ ਜੋ ਨੀਲੇ ਕਾਰਡ ਧਾਰਕ ਉਹਨਾਂ ਦਿੱਤੀ ਜਾ ਰਹੀਆਂ। ਵਾਲਿਆਂ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ ਕਿ ਜੋ ਵੀ ਮਤਲਬ ਇਹ ਔਰਗੈਨਿਕ ਸਬਜ਼ੀ ਹੈਗੀ ਹੈ ਇਹ ਮਤਲਬ ਬਿਨਾਂ ਕੈਮੀਕਲ ਤੋਂ ਰਹਿਤ ਹੈਗੀ ਆ, ਅਤੇ ਇਹ ਆਪ ਖਾਓਗੇ ਤਾਂ ਬਿਨਾਂ ਤੰਦਰੁਸਤ ਆਪਣੇ ਆਪ ਨੂੰ ਸਿਹਤਮੰਦ ਹੋਵੋਗੇ। ਵਣ ਵਿਭਾਗ ਵੱਲੋਂ ਇਹ ਜਿਹੜੇ ਸਬਜ਼ੀਆਂ ਦੇ ਬੂਟੇ ਦਿੱਤੇ ਗਏ ਆ ਇਹਨਾਂ ਵੱਲੋਂ ਅਸੀਂ ਬਹੁਤ ਧੰਨਵਾਦੀ ਹਾਂ ਮਾਇਓਪੱਟੀ ਵੱਲੋਂ। ਇਹ ਉਪਰਾਲਾ ਬਹੁਤ ਹੀ ਸਰਕਾਰ ਦਾ ਬਹੁਤ ਸ਼ਲਾਘਾਯੋਗ ਆ, ਧੰਨਵਾਦ। ਵਿਭਾਗ ਵੱਲੋਂ ਜੋ ਸੁਖਵਿੰਦਰ ਸਿੰਘ ਜੀ ਆਏ ਆ ਫਗਵਾੜੇ ਤੋਂ, ਜੋ ਸਾਨੂੰ ਬੂਟੇ ਸਾਰੇ ਸਬਜ਼ੀਆਂ ਦੇ ਬੂਟੇ ਦਿੱਤੇ ਗਏ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਮੌਕੇ ਵਣ ਵਿਭਾਗ ਤੋਂ ਬਲਾਕ ਅਫਸਰ ਫਗਵਾੜਾ ਸੁਖਵਿੰਦਰ ਸਿੰਘ, ਤੀਰਥ ਸਿੰਘ ਜਸਵੀਰ ਸਿੰਘ ਅਤੇ ਪਿੰਡ ਬਘਾਣਾ ਤੋਂ ਮੁਕੇਸ਼ ਕੁਮਾਰ, ਦੇਸਰਾਜ ਝੰਮਟ, ਜੋਗਾ ਸਿੰਘ ਹੁੰਦਲ, ਡਾਕਟਰ ਪਿੰਕੀ ਝੰਮਟ, ਚਰਿੰਦਰਪਾਲ, ਪਿੰਡ ਪਾਂਸਟਾ ਤੋਂ ਤਸੀਮ ਲਾਲ, ਜੀਤ ਰਾਮ, ਪਰਮਿੰਦਰ ਕੁਮਾਰ, ਜੋਗਿੰਦਰਪਾਲ ਅਤੇ ਪਿੰਡ ਮਾਇਆਪੱਟੀ ਤੋਂ ਕਮਲਜੀਤ ਸਿੰਘ, ਦਲਜੀਤ ਸਿੰਘ, ਰਿੰਕੂ ਪਰਮਾਰ, ਜੋਗਿੰਦਰ ਕੌਰ ਤੋਂ ਇਲਾਵਾ ਹੋਰ ਪਿੰਡ ਵਾਸੀ ਹਾਜ਼ਰ ਸਨ।